इस वीडियो दे विच असीं तीन कॉमन सवालों पर फोकस करांगे जिहड़े सानू पेशेंट अक्सर पुछदे ने जदों साडे कोले लास्ट टाइम मेडिसिन लैण आउंदे ने, भी आपां 10 दिन बाद हफ्ते बाद बुलाया, असीं ड्रेसिंग खोल के चेंज करके पेशेंट नूं कह दिंदा वी जी हुण दुबारा साडे कोल दिखाउण आउण दी लोड़ नहीं है, तुसीं अपनी रेगूलर जिहड़ी एक्सरसाइज हैगी आ उह करदे रहो, ते कोई दिक्कत लगी ते साडे कोल जरूर आ जाओ, नहीं ते जिहड़ी एक्सरसाइज है वीडियो हैगी उह देख के कसरत करदे रहना। हुण तीन सवाल की ने, पहला कॉमन सवाल हुंदा है वी जी वॉकर किन्ना चिर फड़ना है या वॉकर कदों छड्डना है, तो स्टिक कदों फड़नी है, तो वह किन्ने चिर बाद छड्डनी है। दूजा सवाल होंदा हैगा कि जिहड़ा असीं पासा लैण लगे या साइड ते सौण लगे लत्तां दे विचकार कुशन या सरहाणा रखदे आ उह किन्नी देर रखना है, ते तीजा सवाल हुंदा है वी नमक वाला पानी या ईसा बोल किन्ना चिर इस्तेमाल करना है। सो आपां इक इक करके चलदे हां। पहला सवाल हैगा वी वॉकर किन्ना चिर फड़ना है। वॉकर जनरली 2 to 3 हफ्ते फड़न लई रिकमेंड किया जाता है, बट वॉकर नूं फड़ना एक टाइम बाउंड प्रोसैस नहीं है, वॉकर नूं फड़ना एक रिकवरी बेस्ड प्रोसैस हैगी है। कई बार की लगता है पेशेंट सानू आके कहते हैं जी चलते चलते ना गोडा ये निकलना, गोडा एक्चुअली निकल नहीं रहा होंगे, आह मसल थक जाता जिसके करके थोड़ा चलते चलते लगेगा कि गोडा इदा हो गया, भी तुम चल रहे हो तुम थोड़ी देर चलते तो चलते चलते लगेगा कि गोडा इदा थक गया। ये गोडा इदा क्यों करता है, क्योंकि थोड़ा आह वाला मसल थक जाता है जो क्वाड्रिसेप्स मसल है ना, ये थोड़ी देर चलने के बाद थकावट मारता है। सो ये चीज़ जिन्ना चिर हो रही है उन्ना चिर आप वॉकर नहीं छड़ना। जो आप शुरू चलना शुरू करते हैं पहले कुछ स्टैप तक मसल्स ताकत होंगी है, जो वो वारी वारी काम करता है फिर वो थकावट होने करके वीकनेस आ जाती है, तो गोडा इदा करन लग जाता है। सो जिन्ना चिर तुहानू लगेगा कि गोडा मेरा इदा कर जाएगा उन्ने चिर लई असीं वॉकर नहीं छड़ना। जो तुहानू लगेगा कि मैं 10-15 मिनट आराम नाल तुर लैना तो मैनूं आह वाली फीलिंग नहीं आती गई, उस दिन आप वॉकर छड़ सकते हैं। दूजी चीज़ की होंगी है कि जी आप एक्सरसाइज करते हैं लंबे पै के लात नूं इदां या करा के चकते हैं तो फिर हौली हौली थले रखते हैं, ये एक्सरसाइज भी एक गाइड होंगी है। जो आप लात नूं इदां या करा के चकते हैं ना जो असीं थले रखांगे कई बार तुसीं रियलाइज करोगे भी अड्डी पहला लगेगी फिर गोडा ऐ पिछे नूं जाएगा, इहनूं भी एक्सटेंशन वीकनेस मानते हैं असीं। सो जिन्ना चिर आप जो लात नूं ऐ अकड़ा के उपर चक के वापस लै के आ रहे हैं गोडा प्रॉपर सीधा गोडा ते अड्डी कट्ठे थले नहीं लगते उन्ना चिर लई वॉकर नहीं छड्डी। सो इसमें बहुत ध्यान ऑब्जर्व करो, लत को पूरी टाइट करके जो आप चक के थोड़ी हौली थले लैके आना तो गोडा तो अड्डी कट्ठे थले लगने चाहिए, अड्डी थले लगने बाद गोडा आए पिछे नूं जाना चाहिए, जो पिछे नूं जा रहा है यदा मतलब एक्सटेंशन वीकनेस हैगी है, तो फिर आप जो है वॉकर नहीं छड़ना, चाहे वॉकर के ऊपर वेट ना हो वॉकर में इदा आराम में चक के तुरते फिर पर वॉकर थोड़े को चाहिए भी कितने चलते चलते गोडे इदा करन तां तुसीं वॉकर से वेट पा के डिगन तो बच सको, क्योंकि जे असीं गिर जाते हैं जे गोडे नूं थोड़ा जिहा वी इदां जरक लग जांदा उहदे नाल कई वारी अंदरों कोई मसल कोई टांका फट जाए या कोई वैसे इंजरी हो जाए फिर प्रॉब्लम बढ़ जाती है, फिर जिहड़ी रिकवरी साडी महीने डेढ़ महीने च होनी हुंदी है उही रिकवरी साडी 3-4 महीने लग जाती है। सो साडा प्राइमरी फोकस यह हैगा कि असी पेशेंट नूं जिहड़ी इंजरी बिकॉज ऑफ मसल वीकनेस या वैसे ही चलते फिरते गिर के हुण दा 1% भी रिस्क हैगा असी उहदे तों बचाउणा है, उहदे लई इंपोर्टेंट हैगा कि आपां प्रीकॉशनस प्रॉपरली लईए ते असी समझीए वी वॉकर दी क्यों लोड़ है। स्टिक का सवाल यह है कि स्टिक असी उदों फड़नी है जो सानू इन्ना कॉन्फिडेंस आ गया कि हुण सानू वॉकर की लोड़ नहीं हैगी, असी 10-15 मिनट चलते हैं साडे गोडे इदां नहीं करते सो आप वॉकर छड़ देना, तो अगले 10-15 मिनट स्टिक सिर्फ इस लई फड़नी है भी कितने चलते हैं थोड़ी जी भी वीकनेस लगे थकावट लगे तो साडे को स्टिक होवे असी स्टिक ते भार पा के थोड़ा बैलेंस मेनटेन कर सकीए। स्टिक नूं हर वारी ऐ थले ला के चलन की लोड़ नहीं हुंदी, तुसीं स्टिक नूं हाथ च फड़ो आराम नाल तुरो फिरो बट स्टिक हाथ चाहिए है। जदों होर 15 दिन लंघ गए थोड़ी होर रिकवरी ठीक होगी थोड़ी मसल पावर इंप्रूव होगी फिर आप जी है स्टिक छड़ के रूटीन तुरना शुरू कर देंगे, तो असं यही कहते हैं कि पहला घर घर बिना स्टिक के तुरो बाहर जाने लगे स्टिक लै जाओ फिर हौली हौली जो होर स्ट्रेंथ इंप्रूव होगी फिर आप बाहर भी बिना स्टिक के चलना शुरू कर देंगे। क्यों? क्योंकि फटीक होएगी। ये फटीक का की होंगे कि यह शुरुआत के समय घट महसूस होंगी है, जो 3-4 हफ्ते लंघ जाते हैं जो आप बहुत ज्यादा एक्सरसाइज कर रहे हैं मसल में स्ट्रेंथन करने की कोशिश कर रहे हैं उदों एक लिमिट पर जाके तुरंत तो बाद मसल थक जाता मतलब वो ताकत खत्म हो जाती है भी वो गोडे पिछे खिंच के रखे। दूजा पार्ट आ गया भी लत्तां दे विचकार सरहाणा क्यों लैना, सरहाणा कदों तक लैना, क्यों लैना, असीं पहला समझते हैं भी जो असीं पासा लेके आए सोने तो असीं गोडे ते गोडा रख के सोने उहदे नाल दोनों हड्डियां आपस में टच करदियां ने, तो जदों ये हड्डियां टच करदियां ने तो इन्हां ते प्रेशर पै पै के इत्थे दर्द हुंदी है, इस लई असीं विच सरहाणा लै रहे हैं। ये आपां पहली वीडियो भी बहुत चंगी तरह डिस्कस किया, हुण हैगा भी छड्डणा कदों है, छड्डना उदों है जदों थोड़ा सरहाणा अपने आप विचों बाहर निकल जाएगा या जिहड़ा कुशन तुसीं रख रहे हो वो अपने आप बाहर निकल जाएगा। क्यों बाहर निकल जाएगा? क्योंकि नॉर्मली जो कोई इंसान बिना सर्जरी वाला पेशेंट तुसीं देखोगे या घर किसी मैंबर को देखोगे वो कभी भी गोडे ते गोडा रख के नहीं सौंदा, उहदियां लत्तां अगे पिछे होंदियां ने। सो जदों तुसीं हौली हौली करके अपनी रिकवरी फेज अगे प्रोग्रेस करोगे थोनू भी गोडे ते गोडा रख के सौण की लोड़ नहीं लगेगी, थोड़ियां लत्तां अगे पिछे रहणगियां तो तुसीं कंफर्टेबल फील करोगे, कोई थकावट नहीं लगेगी, कोई लत्त ते जोर नहीं पएगा, उदो पिल्लो या कुशन अपने आप ही निकल जाएगा, तुहानू लगेगा भी मैं लत्तां दे विच लैके पहला पट्टे ते बाहर निकल जांदा।
ਜਦੋਂ ਕੁਸ਼ਨ ਲੱਤਾਂ ਦੇ ਵਿਚਕਾਰ ਰਹਿਣੋ ਹਟ ਗਿਆ ਆਪਾਂ ਲੈਣਾ ਛੱਡ ਦੇਣਾ ਕਿਉਂ ਕਿਉਂਕਿ ਉਦੋਂ ਆਪਾਂ ਲੱਤਾਂ ਆਰਾਮ ਨਾਲ ਕੰਫਰਟੇਬਲੀ ਅੱਗੇ ਪਿੱਛੇ ਕਰਕੇ ਸੌਣ ਦੀ ਸਿਚੁਏਸ਼ਨ 'ਚ ਆ ਜਾਵਾਂਗੇ ਬਟ ਸ਼ੁਰੂਆਤੀ ਸਿਚੁਏਸ਼ਨ ਦੇ ਵਿੱਚ ਹਰ ਪੇਸ਼ੈਂਟ ਹੀ ਜਦੋਂ ਪਾਸਾ ਲੈਂਦਾ ਤਾਂ ਉਹ ਗੋਡੇ 'ਤੇ ਗੋਡਾ ਰੱਖ ਕੇ ਹੀ ਸੌਂਦਾ ਜਿੰਨਾ ਚਿਰ ਗੋਡੇ 'ਤੇ ਗੋਡਾ ਰੱਖ ਕੇ ਸੌਂ ਰਹੇ ਹੋ ਉਨਾ ਚਿਰ ਕੁਸ਼ਨ ਗੋਡਿਆਂ ਦੇ ਵਿਚਕਾਰ ਰੱਖਣਾ ਨਹੀਂ ਤਾਂ ਆਹ ਥਰ ਦੋਹਲ ਲੱਗ ਜਾਂਦੇ ਆ ਪ੍ਰੈਸ਼ਰ ਪੈਣਗੇ ਅਤੇ ਇਹ ਜਦੋਂ ਦੁਖਦੇ ਆ ਫਿਰ ਬਹੁਤ ਇਰੀਟੇਟ ਕਰਦੇ ਆ। ਤੀਜਾ ਲਾਸਟ ਪਾਰਟ ਆ ਗਿਆ ਵੀ ਨਮਕ ਵਾਲਾ ਪਾਣੀ ਦੇ ਸਕਦੇ ਹੋ। ਨਮਕ ਵਾਲਾ ਪਾਣੀ ਜਨਰਲੀ ਸਰਜਰੀ ਤੋਂ ਬਾਅਦ 2 ਤੋਂ 3 ਹਫ਼ਤੇ ਲਈ ਰਿਕਮੈਂਡਡ ਹੁੰਦਾ। ਇਹਨੂੰ ਹੌਲੀ ਹੌਲੀ ਕਰਕੇ ਘੱਟ ਕਰਦਾ, ਨਮਕ ਦੀ ਕੁਆਂਟਿਟੀ ਘਟਾਉਂਦੇ ਜਾਈਦਾ, ਪਾਣੀ ਦੀ ਕੁਆਂਟਿਟੀ ਨਹੀਂ ਘਟਾਈ ਗਈ। ਅੱਗੇ ਆਪਾਂ ਇਹ ਬਹੁਤ ਚੰਗੀ ਤਰ੍ਹਾਂ ਡਿਸਕਸ ਕੀਤਾ ਵੀ ਇਹ ਕਿਉਂ ਜ਼ਰੂਰੀ ਹੈ, ਕਿਉਂ ਇਹਨੂੰ ਰਿਪਲੇਸ ਕਰਨਾ ਹੈ। ਨਾਲ ਦੀ ਨਾਲ ਇਸ ਸਭ ਕੋਲ ਦਾ ਵੀ ਇਹੀ ਹੈਗਾ ਕਿ ਜਿੰਨੀਆਂ ਵੀ ਮੈਡੀਸਨਸ ਨੇ ਉਹ ਕੌਂਸਟੀਪੇਸ਼ਨ ਕਰਦੀਆਂ ਨੇ। ਸੋ ਜਿੰਨਾ ਕੁ ਚਿਰ ਤੁਹਾਡੀ ਕੋਈ ਵੀ ਦਵਾਈ ਚੱਲ ਰਹੀ ਹੈ ਪੇਨ ਵਾਸਤੇ, ਕੈਲਸ਼ੀਅਮ ਮਲਟੀਵਿਟਾਮਿਨ, ਤੁਸੀਂ ਜੇ ਇਸ ਸਭ ਕੋਲ ਦਿਨ 'ਚ ਇੱਕ ਟਾਈਮ ਖਾਂਦੇ ਰਹੋਗੇ ਉਹ ਆਪਣੇ ਲਈ ਹੈਲਦੀ ਆ, ਉਹਦੇ ਨਾਲ ਆਪਣੀ ਅੰਤੜੀਆਂ ਤੰਦਰੁਸਤ ਰਹਿੰਦੀਆਂ ਨੇ। ਜਿੱਦਾਂ ਤੁਹਾਨੂੰ ਲੱਗੇ ਕਿ ਵੀ ਹਾਂਜੀ ਹੁਣ ਕੰਫਰਟੇਬਲ ਹੈ, ਕੋਈ ਕਬਜ਼ ਨਹੀਂ ਹੋ ਰਹੀ, ਕੋਈ ਵੈਸੇ ਦਵਾਈਆਂ ਦੇ ਨਾਲ ਬਾਵਲ ਦੇ ਵਿੱਚ ਇਰੀਟੇਸ਼ਨ ਨਹੀਂ ਹੋ ਰਹੀ, ਉਦੋਂ ਤੁਸੀਂ ਇਸ ਸਭ ਕੋਲ ਖਾਣਾ ਬੰਦ ਕਰ ਸਕਦੇ ਹੋ। ਬਟ ਦਹੀਂ ਦੇ ਇਸ ਸਭ ਕੋਲ ਇੰਨੀ ਵਧੀਆ ਚੀਜ਼ ਹੈਗੀ ਹੈ ਕਿ ਇੱਕ ਹੈਲਦੀ ਬੰਦਾ ਵੀ ਜੇ ਹਫ਼ਤੇ 'ਚ 4 ਦਿਨ ਉਹਨੂੰ ਮਿਕਸ ਕਰਕੇ ਇੱਕ ਪੌਲੀ ਖਾ ਲਏ ਅਤੇ ਉਹਦੇ ਨਾਲ ਆਪਣੀ ਓਵਰਆਲ ਜਿਹੜੀਆਂ ਇੰਟਸਟਾਈਨ ਆਂਦਰੀਆਂ ਦਾ ਸਿਸਟਮ ਹੈਗਾ ਉਹ ਠੀਕ ਹੀ ਰਹਿੰਦਾ, ਤੰਦਰੁਸਤ ਰਹਿੰਦਾ ਅਤੇ ਇੱਕ ਨੈਚੁਰਲ ਹੈਲਦੀ ਚੀਜ਼ ਹੈਗੀ। ਜੇ ਸਾਨੂੰ ਐਸ ਸੱਚ ਥੋੜ੍ਹੀ ਬਹੁਤੀ ਕਬਜ਼ ਦੀ ਪ੍ਰੋਬਲਮ ਹੈ ਜਾਂ ਪਹਿਲਾਂ ਵੀ ਕੌਂਸਟੀਪੇਸ਼ਨ ਰਹਿੰਦੀ ਹੈ ਤਾਂ ਤੁਸੀਂ ਪਹਿਲੀ ਚੀਜ਼ ਇਹੀ ਹੈਗੀ ਆ ਕਿ ਲਾਈਫ ਲੌਂਗ ਇਸ ਸਭ ਕੋਲ ਦਹੀਂ ਦੇ ਵਿੱਚ ਪਾ ਕੇ ਖਾਂਦੇ ਰਹੋ। ਫਿਰ ਵੀ ਤੁਹਾਨੂੰ ਲੱਗੇ ਕਿ ਇਹਦੇ ਕੌਂਸਟੀਪੇਸ਼ਨ ਤੰਗ ਕਰ ਰਹੀ ਹੈ ਅਤੇ ਜਿਹੜੀ ਮੈਡੀਸਨ ਅਸੀਂ ਦਿੰਦੇ ਹਾਂ ਪਿਕਲੇ ਨੇ ਇੱਥੇ ਪਹਿਲੇ ਦਿਨ ਉਹ ਹਰੇ ਦੇ ਰੰਗ ਦੀ ਸ਼ੀਸ਼ੀ, ਤੁਸੀਂ ਉਹਦਾ 1 ਢੱਕਣ ਜਾਂ ਅੱਧਾ ਢੱਕਣ ਅਲਟਰਨੇਟ ਡੇ ਰਾਤ ਨੂੰ ਲੈ ਸਕਦੇ ਹੋ ਵੀ ਇੱਕ ਵਾਰੀ ਪੇਟ ਸਾਫ਼ ਹੋ ਜਾਵੇ। ਸੋ ਕੌਂਸਟੀਪੇਸ਼ਨ ਦਾ ਐਸ ਸੱਚ ਗੋਡਿਆਂ ਦੀ ਸਰਜਰੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਬਟ ਸਾਡਾ ਫੋਕਸ ਜਿਹੜਾ ਵੀ ਓਵਰਆਲ ਪੇਸ਼ੈਂਟ ਦੀ ਵੈਲਬੀਂਗ 'ਤੇ ਹੈ, ਇਕੱਲਾ ਗੋਡਿਆਂ ਦੀ ਸਰਜਰੀ ਦੇ ਉੱਤੇ ਨਹੀਂ ਹੈਗਾ। ਓਕੇਜ਼ਨਲੀ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਕਿ ਜੀ ਆਹ ਵਾਲੀ ਜਗ੍ਹਾ ਬਹੁਤ ਹੋਈ ਹੈ, ਵੀ ਤੁਰਦੇ ਆ ਨਾ ਇੱਥੇ ਖਿੱਚ ਪੈਂਦੀ ਹੈ। ਇਹਦਾ ਬਹੁਤ ਸਿੰਪਲ ਜੀ ਐਕਸਪਲੇਨੇਸ਼ਨ ਹੈਗੀ ਹੈ ਕਿ ਨੋਰਮਲੀ ਜਿਵੇਂ ਮੈਂ ਹੋਇਆ, ਤੁਸੀਂ ਹੋਏ, ਜਦੋਂ ਸਾਡੀ ਸਰਜਰੀ ਨਹੀਂ ਹੋਈ ਹੁੰਦੀ ਨਾ ਅਸੀਂ ਆਹ ਵਾਲੇ ਮਸਲ ਦੀ ਕਦੇ ਵੀ ਐਕਸਰਸਾਈਜ਼ ਨਹੀਂ ਕਰਦੇ। ਅਸੀਂ ਕੋਈ ਵੀ ਬੰਦਾ ਰੂਟੀਨ ਦੇ ਵਿੱਚ ਇਹਦੇ ਨਾਲ ਲੱਤ ਨਾਲ ਭਾਰ ਬਣ ਕੇ ਵੀ ਇਹਨੂੰ 10-10 ਵਾਰੀ ਖਾਲੀ ਖੜਾ ਵੀ ਐਂ ਕਰਦਾ ਹੋਵੇ, ਕੋਈ ਨਹੀਂ ਕਰਦਾ। ਜਦੋਂ ਸਰਜਰੀ ਹੋ ਜਾਂਦੀ ਹੈ ਅਸੀਂ ਪਹਿਲੀ ਐਕਸਰਸਾਈਜ਼ ਨੂੰ ਬਿਠਾ ਕੇ ਗੋਡਾ ਇਕੱਠਾ ਕਰਦੇ ਹਾਂ, ਅਸੀਂ ਕਹਿੰਦੇ ਹਾਂ ਜੀ ਜ਼ੋਰ ਲਾਓ। ਸੋ ਜਿਹੜਾ ਆਪਾਂ ਵਾਰੀ ਵਾਰੀ ਜ਼ੋਰ ਲਾ ਰਹੇ ਹਾਂ ਇਹ ਗੋਡੇ ਨੂੰ ਪਿੱਛੇ ਨੂੰ ਖਿੱਚਣ ਲਈ ਇਹੀ ਮਸਲ ਕੰਮ ਕਰ ਰਿਹਾ। ਸੋ ਇਹ ਮਸਲ ਫਿਰ ਉਹੀ ਗੱਲ ਹੈ ਕਿ ਜਦੋਂ ਆਪਾਂ ਰਿਪੀਟਡਲੀ ਐਕਸਰਸਾਈਜ਼ ਦੇ ਜਦੋਂ ਵਾਰੀ ਵਾਰੀ ਜ਼ੋਰ ਲਵਾਉਂਦੇ ਹਾਂ ਨਾ ਇਹ ਥੱਕ ਜਾਂਦਾ, ਖੱਲੀਆਂ ਪੈ ਜਾਂਦੀਆਂ ਨੇ ਤਾਂ ਇਸ ਜਗ੍ਹਾ 'ਤੇ ਦਰਦ ਹੁੰਦੀ ਹੈ। ਇਹਦੇ ਲਈ ਹੈਮਸਟ੍ਰਿੰਗ ਸਟ੍ਰੈਚਿੰਗ ਜਿਹੜੀ ਆਪਾਂ ਨੂੰ ਐਕਸਰਸਾਈਜ਼ ਕਰਦੇ ਹਾਂ ਨਾ ਵੀ ਲੇਟ ਕੇ ਬੈੱਡ ਦੇ ਉੱਪਰ ਇੱਦਾਂ ਲੱਤ ਨੂੰ ਫੜ ਕੇ ਖਿੱਚਣਾ, ਸਟ੍ਰੈਚ ਕਰਨਾ, ਉਹਦੀ ਵੀ ਵੀਡੀਓ ਅਸੀਂ ਪਹਿਲੇ ਐਕਸਰਸਾਈਜ਼ ਸਮਝਾਈ ਹੈ, ਇਹਦੇ ਵਿੱਚ ਵੀ ਆਪਾਂ ਐਡ ਕਰਕੇ ਇੱਕ ਵਾਰੀ ਸਮਝ ਲਾਂਗੇ। ਅਤੇ ਉਹ ਹੈਮਸਟ੍ਰਿੰਗ ਸਟ੍ਰੈਚਿੰਗ ਥੋੜ੍ਹੀ ਕਰਨੀ ਹੈ ਅਤੇ ਥੋੜ੍ਹੀ ਗੋਡੇ ਨੂੰ ਇੱਦਾਂ ਇਕੱਠਾ ਕਰਨ ਵਾਲੀ ਐਕਸਰਸਾਈਜ਼ ਜਿਹੜੀ ਹੈ ਘੱਟ ਕਰ ਦੇਣੀ ਹੈ, ਕਿਉਂਕਿ ਜਦੋਂ ਤੱਕ ਮਸਲ ਥੱਕਣ ਲੱਗਦਾ ਉਦੋਂ ਤੱਕ ਗੋਡੇ ਦੀ ਮੂਵਮੈਂਟ ਇੰਨੀ ਵਧੀਆ ਆਈ ਹੁੰਦੀ ਹੈ ਕਿ 10-9 ਪੇਸ਼ੈਂਟ ਗੋਡਾ ਹੈ ਬਿਲਕੁਲ ਨਾਲ ਲਾ ਰਹੇ ਹੁੰਦੇ ਆ, ਉਹਨਾਂ ਨੂੰ ਪ੍ਰੋਬਲਮ ਇਹੀ ਹੁੰਦੀ ਹੈ ਕਿ ਆਹ ਮਸਲ ਦੁੱਖਦਾ। ਸੋ ਉਹਦੇ ਲਈ ਇਹੀ ਹੈਗਾ ਕਿ ਥੋੜ੍ਹੀ ਹੈਮਸਟ੍ਰਿੰਗ ਸਟ੍ਰੈਚਿੰਗ ਕਰੋ ਅਤੇ ਥੋੜ੍ਹੀ ਜਿਹੜੀ ਆ ਬੈਠ ਕੇ ਗੋਡਾ ਇਕੱਠਾ ਕਰਨ 'ਤੇ ਜ਼ੋਰ ਲਾਉਂਦੇ ਹਾਂ ਆਪਾਂ, ਇਹ ਥੋੜ੍ਹੀ ਐਕਸਰਸਾਈਜ਼ ਘੱਟ ਕਰ ਦਿਉ, ਇਹਦੇ ਨਾਲ ਮਸਲ ਰਿਕਵਰ ਕਰ ਦਿੰਦਾ। ਇੱਕ ਹੋਰ ਜਿਹੜੀ ਕਾਮਨ ਇਸ਼ੂ ਅਸੀਂ ਫੇਸ ਕਰਦੇ ਹਾਂ ਕਿ ਕਈ ਵਾਰੀ ਪੇਸ਼ੈਂਟਸ ਨੂੰ ਜਦੋਂ ਐਕਸਰਸਾਈਜ਼ ਕਰ ਰਹੇ ਹੁੰਦੇ, ਚੱਲ ਫਿਰ ਰਹੇ ਹੁੰਦੇ, ਜਿਵੇਂ ਜਿਵੇਂ ਉਹਨਾਂ ਦੀ ਐਕਟੀਵਿਟੀ ਵੱਧਦੀ ਹੈ, ਜਿਵੇਂ ਆਪਾਂ ਆਹ ਡਿਸਕਸ ਕੀਤਾ ਵੀ ਆਹ ਮਸਲ ਦੁੱਖਦਾ, ਕਈ ਵਾਰੀ ਇੱਥੇ ਗੋਡੇ ਦੇ ਸਾਈਡ 'ਤੇ ਜਿਹੜੀ ਆਹ ਪੱਟੀ ਹੈ ਨਾ ਇਹ ਵੀ ਦੁਖਣੀ ਸ਼ੁਰੂ ਹੋ ਜਾਂਦੀ ਹੈ, ਇੱਥੋਂ ਆਹ ਸਾਈਡ ਦੇ ਉੱਤੇ ਜਿੱਥੇ ਥੱਲੇ ਗੋਡੇ ਦੇ ਥੱਲੇ ਵਾਲੇ ਪਾਸੇ ਹੱਡੀ ਉਪਰੀ ਹੁੰਦੀ ਹੈ, ਇਸ ਜਗ੍ਹਾ ਦੇ ਉੱਤੇ ਪੇਨ ਹੁੰਦੀ ਹੈ। ਹੁਣ ਇਹ ਸਾਰੀਆਂ ਪੇਨ ਜਿਵੇਂ ਇੱਥੇ ਦਰਦ ਹੋਣੀ ਜਾਂ ਆਹ ਮਸਲ 'ਚ ਦਰਦ ਹੋਣੀ ਜਾਂ ਗੋਡੇ ਦੇ ਆਲੇ ਦੁਆਲੇ ਕਈ ਵਾਰੀ ਥੋੜ੍ਹੀ ਬਹੁਤੀ ਪੇਨ ਹੋਣੀ, ਇਹ ਕਿਉਂ ਹੁੰਦੀਆਂ ਨੇ? ਇਹ ਪੇਨ ਤਾਂ ਹੁੰਦੀਆਂ ਨੇ ਕਿ ਜਦੋਂ ਗੋਡੇ ਖਰਾਬ ਹੁੰਦੇ ਆ ਉਦੋਂ ਲੱਤਾਂ ਐਂ ਟੇਢੀਆਂ ਹੋਈਆਂ ਹੁੰਦੀਆਂ, ਉਹਦੇ ਨਾਲ ਸਾਡਾ ਪੂਰਾ ਪੋਸਚਰ ਹੀ ਬਦਲਿਆ ਹੁੰਦਾ। ਜਦੋਂ ਅਸੀਂ ਇਹਨਾਂ ਲੱਤਾਂ ਨੂੰ ਸਰਜਰੀ ਕਰਕੇ ਪ੍ਰੋਪਰ ਸਿੱਧੀਆਂ ਕਰ ਦਿੰਦੇ ਹਾਂ, ਇੱਕ ਤਾਂ ਜਿਵੇਂ ਅੰਦਰ ਵਾਲੀ ਸਾਈਡ ਤੋਂ ਹੱਡੀ ਘਸ ਘਸ ਕੇ ਹੋਇਆ ਨਾਲ ਲੱਗੀ ਹੁੰਦੀ ਹੈ, ਤਲੀਆਂ ਟਾਈਟ ਹੋ ਜਾਂਦੀਆਂ ਨੇ, ਸਰਜਰੀ 'ਚ ਇਹਨਾਂ ਨੂੰ ਰਿਲੀਜ਼ ਕੀਤਾ ਜਾਂਦਾ, ਲੂਜ਼ ਕੀਤਾ ਜਾਂਦਾ, ਬੈਲੈਂਸ ਪ੍ਰੋਪਰ ਕ੍ਰੀਏਟ ਕੀਤਾ ਜਾਂਦਾ, ਬਟ ਫਿਰ ਵੀ ਅੰਦਰ ਵਾਲੇ ਪਾਸੇ ਦੇ ਮਾਸ ਕਿਉਂਕਿ ਕਾਫੀ ਦੇਰ ਤੋਂ ਉਹ ਟਾਈਟ ਰਿਹਾ ਹੁੰਦਾ, ਉਹ 'ਚ ਚੀੜਾਪਣ ਹੁੰਦਾ, ਉਹ ਚੀੜੇਪਣ ਕਰਕੇ ਕਈ ਵਾਰੀ ਇੱਥੇ ਦਰਦ ਹੁੰਦੀ ਹੈ। ਅਤੇ ਇਹ ਜਿਵੇਂ ਜਿਵੇਂ ਹੌਲੀ ਹੌਲੀ ਚੱਲਦੇ ਫਿਰਦੇ ਵੇ ਉਹ ਲਿਗਾਮੈਂਟ 'ਚ ਸਟ੍ਰੈਚ ਹੋ ਜਾਂਦੀਆਂ ਨੇ, ਉਹਨਾਂ ਦੀ ਨੋਰਮਲ ਫਲੈਕਸੀਬਿਲਿਟੀ ਆ ਜਾਂਦੀ ਹੈ, ਦਰਦ ਹਟ ਜਾਂਦੀ ਹੈ। ਇਹਦਾ ਪ੍ਰਾਈਮਰਲੀ ਹੱਲ ਇਹੀ ਹੁੰਦਾ ਕਿ ਇਹਦੇ 'ਤੇ ਕਾਫੀ ਜ਼ਿਆਦਾ ਬਰਫ਼ ਲਗਾਉਣੀ ਹੈ ਅਤੇ ਇੱਕੋ ਲੱਤ ਕਣਕ ਚੱਕਣ ਵਾਲੀ ਐਕਸਰਸਾਈਜ਼ ਕਰਨੀ ਹੈ। ਸੇਮ ਵੇ ਜਿਹੜੀ ਆ ਬਾਹਰਲੀ ਸਾਈਡ 'ਤੇ ਦਰਦ ਹੁੰਦੀ ਹੈ, ਇਹ ਟੈਂਸਰ ਫੇਸ਼ੀਅਲ ਐਟਾ ਮਸਲ ਅਸੀਂ ਕਹਿੰਦੇ ਹਾਂ, ਇਹ ਮਸਲ ਦੇ ਉੱਤੇ ਖਿੱਚ ਪੈ ਰਹੀ ਹੁੰਦੀ ਹੈ ਕਿਉਂਕਿ ਟੇਢੇ ਗੋਡੇ 'ਤੇ ਮਕੈਨੀਕਲ ਐਕਸਰਸ ਹੀ ਡਿਫਰੈਂਟ ਹੁੰਦੇ ਆ, ਜਦੋਂ ਲੱਤ ਸਿੱਧੀ ਹੋ ਜਾਂਦੀ ਉਹ ਸਾਰਾ ਜ਼ੋਰ ਇਹਦੇ 'ਤੇ ਆਉਣਾ ਸ਼ੁਰੂ ਹੋ ਜਾਂਦਾ। ਇਹਦੇ ਲਈ ਫਿਰ DFL ਦੀ ਫਿਜ਼ੀਓ ਹੈ, ਉਹਦੀ ਅਸੀਂ ਵੀਡੀਓ ਕਾਮਨਲੀ ਸ਼ੇਅਰ ਕਰਦੇ ਹਾਂ ਪੇਸ਼ੈਂਟਸ ਨੂੰ, ਜਿਹਦੇ 'ਚ ਆਪਣਾ ਲੱਤ ਨੂੰ ਐਂ ਵੱਖੀ ਭਰ ਪੈ
ਕੁਝ ਵੀ ਸਮਝ ਨਾ ਆਵੇ ਬੇਝਿਜਕ ਸਾਨੂੰ ਕੰਟੈਕਟ ਕਰੋ ਜਾਂ ਸਾਡੇ ਕੋਲ ਆ ਜਾਓ ਆਪਾਂ ਇੱਕ ਵਾਰੀ ਪ੍ਰੋਪਰਲੀ ਇਵੈਲੂਏਟ ਕਰਕੇ ਵੀ ਕਿਹੜੇ ਮਸਲ ਤੇ ਕਿਸ ਤਰ੍ਹਾਂ ਦੀ ਪੁੱਲ ਪੈ ਰਹੀ ਹੈ ਉਹਦਾ ਸਪੈਸਿਫਿਕ ਹੱਲ ਤੁਹਾਨੂੰ ਦੱਸਾਂਗੇ ਸਾਡਾ ਕੰਸਰਨ ਇਹੀ ਹੈਗਾ ਕਿ ਅਸੀਂ ਤੰਦਰੁਸਤ ਰਹੀਏ ਹੈਲਦੀ ਰਹੀਏ ਨੋਰਮਲ ਤੁਰੀਏ ਫਿਰੀਏ ਅਤੇ ਡਿੱਗਣ ਤੋਂ ਸੱਟ ਖਾਣ ਤੋਂ ਬਚ ਰਹੀਏ ਕੁਛ ਪਰਸੈਂਟੇਜ ਆਫ ਪੇਸ਼ੈਂਟ ਸਾਡੇ ਕੋਲ ਜਨਰਲੀ ਵਾਪਸ ਆਉਂਦੇ ਆ ਮਹੀਨੇ ਬਾਅਦ ਦੋ ਮਹੀਨੇ ਬਾਅਦ ਕਿ ਜੀ ਮੈਂ ਅੱਗੇ ਤਾਂ ਬਹੁਤ ਵਧੀਆ ਸੀਗਾ ਹੁਣ ਤਾਂ ਮੈਂ ਤੋਂ ਤੁਰਿਆ ਨਹੀਂ ਜਾਂਦਾ ਮੈਨੂੰ ਥਕਾਵਟ ਹੋਣ ਲੱਗ ਗਈ ਇਹਨੂੰ ਅਸੀਂ ਬਰਨ ਆਊਟ ਸਿੰਡਰੋਮ ਕਹਿੰਦੇ ਹਾਂ ਕਿਉਂਕਿ ਨੋਰਮਲੀ ਜਦੋਂ ਆਪਾਂ ਐਕਸਰਸਾਈਜ਼ ਕਰ ਰਹੇ ਹੁੰਦੇ ਹਾਂ ਤੁਰ ਰਹੇ ਹੁੰਦੇ ਹਾਂ ਹੌਲੀ ਹੌਲੀ ਕਰਕੇ ਕੀ ਹੈਗਾ ਕਿ ਇੱਕ ਪਾਸੇ ਮਸਲ ਸਟਰੈਂਥਨਿੰਗ ਹੋ ਰਹੀ ਦੂਜੇ ਪਾਸੇ ਥਕਾਵਟ ਵੀ ਹੋ ਰਹੀ ਹੈ ਸੋ ਜੇ ਇੱਦਾਂ ਦੀ ਥਕਾਵਟ ਲੱਗੇ ਇਹਦੇ ਸਭ ਤੋਂ ਇੰਪੋਰਟੈਂਟ ਚੀਜ਼ ਇਹੀ ਹੈਗੀ ਹੈ ਕਿ 15 ਦਿਨ 20 ਦਿਨ ਲਈ ਥੋੜ੍ਹੀ ਐਕਸਰਸਾਈਜ਼ ਵੀ ਘਟਾ ਦਿਓ ਥੋੜ੍ਹਾ ਤੁਰਾ ਫਿਰਾ ਵੀ ਘਟਾ ਦਿਓ ਮਸਲ ਨੂੰ ਰਿਕਵਰ ਕਰਨ ਦਾ ਟਾਈਮ ਦਿਓ ਮਸਲ ਆਪਣੇ ਆਪ ਰਿਕਵਰ ਹੋਏਗਾ ਉਹਨੂੰ ਥੋੜ੍ਹਾ ਰੈਸਟ ਮਿਲੇਗਾ ਉਹਦੀ ਪਾਵਰ ਵਾਪਸ ਆ ਜਾਏਗੀ ਆਪਾਂ ਫਿਰ ਦੁਬਾਰਾ ਤੋਂ ਤੁਰਾ ਫਿਰਾ ਹੌਲੀ ਹੌਲੀ ਵਧਾਵਾਂਗੇ ਅਤੇ ਇਹ ਚੀਜ਼ਾਂ ਸੌਰਟ ਆਊਟ ਹੋ ਜਾਂਦੀਆਂ ਨੇ ਲਾਸਟਲੀ ਸਾਨੂੰ ਦਿਖਾਉਣ ਦੀ ਲੋੜ ਹੈ ਕਿ ਨਹੀਂ ਹੈ ਜੇ ਤੁਹਾਨੂੰ ਲੱਗੇ ਕਿ ਤੁਸੀਂ ਠੀਕ ਠਾਕ ਐਕਸਰਸਾਈਜ਼ ਕਰ ਰਹੇ ਹੋ ਨੋਰਮਲ ਚੱਲ ਫਿਰ ਰਹੇ ਹੋ ਗੋਡੇ ਦੀ ਮੂਵਮੈਂਟ ਪੂਰੀ ਵਧੀਆ ਗੋਡਾ ਨਾਲ ਲੱਗ ਰਿਹਾ ਕੋਈ ਥਕਾਵਟ ਨਹੀਂ ਕੋਈ ਦਰਦ ਨਹੀਂ ਤਾਂ ਰੂਟੀਨ ਸਾਡੇ ਕੋਲ ਆਉਣ ਦੀ ਲੋੜ ਨਹੀਂ ਹੈ ਤੁਸੀਂ ਸਿਰਫ ਜਿਹੜੀ ਅਸੀਂ ਵੀਡੀਓ ਦਿੱਤੀ ਆ ਉਹਨੂੰ ਦੇਖ ਕੇ ਫੋਲੋ ਕਰੋ ਕੋਸ਼ਿਸ਼ ਕਰੋ ਕਿ ਉਹ ਸਾਰੀ ਦੀ ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੋ ਦਿਨਾਂ ਬਾਅਦ ਆਪ ਬੈਠ ਕੇ ਦੇਖੋ ਉਹਦੇ 'ਚ ਤੁਹਾਨੂੰ ਸਭ ਕੁਝ ਲੱਭੇਗਾ ਵੀ ਪੌੜੀਆਂ ਚੜ੍ਹਨ ਦੀ ਪ੍ਰੈਕਟਿਸ ਕਿਵੇਂ ਕਰਨੀ ਹੈ ਗੱਡੀ 'ਚ ਕਿਵੇਂ ਬਹਿਣਾ ਹੈ ਤੁਰਨਾ ਫਿਰਨਾ ਕਿਵੇਂ ਆ ਹੋਰ ਕੀ ਇਤਿਹਾਸ ਵਰਤਣੇ ਆ ਅਤੇ ਜੇ ਬਾਈ ਚਾਂਸ ਕੋਈ ਵੀ ਦਿੱਕਤ ਲੱਗੇ ਕਿਸੇ ਤਰ੍ਹਾਂ ਦਾ ਕੋਈ ਕੰਸਰਨ ਲੱਗੇ ਕੋਈ ਵੀਕਨੈਸ ਲੱਗੇ ਕਿਸੇ ਵੀ ਜਗ੍ਹਾ 'ਤੇ ਕੋਈ ਦਰਦ ਲੱਗੇ ਤਾਂ ਸਾਨੂੰ ਇੱਕ ਵਾਰੀ ਜ਼ਰੂਰ ਦਿਖਾਓ ਫਿਰ ਅਸੀਂ ਤੁਹਾਨੂੰ ਉਸ ਹਿਸਾਬ ਨਾਲ ਗਾਈਡ ਕਰਾਂਗੇ ਵੀ ਹੋਰ ਕੀ ਆਪਾਂ ਕਰਨਾ ਹੈ ਆਸ ਹੈ ਕਿ ਜਿਹੜੇ ਮੇਨ ਕੰਸਰਨ ਨੇ ਉਹ ਆਪਾਂ ਇਸ ਡਿਸਕਸ਼ਨ ਦੇ ਵਿੱਚ ਸੌਰਟ ਆਊਟ ਕਰ ਲਏ ਹੈਗੇ ਫਿਰ ਵੀ ਤੁਹਾਨੂੰ ਕੋਈ ਵੀ ਕੰਸਰਨ ਹੋਵੇ ਬੇਝਿਜਕ ਸਾਨੂੰ ਫੋਨ ਕਰੋ ਸਾਡੇ ਨਾਲ ਕਨੈਕਟ ਕਰੋ ਅਸੀਂ ਹਰ ਸਮੇਂ ਕਿਸੇ ਵੀ ਤਰ੍ਹਾਂ ਦੀ ਛੋਟੀ ਤੋਂ ਛੋਟੀ ਅਤੇ ਵੱਡੀ ਤੋਂ ਵੱਡੀ ਸਮੱਸਿਆ ਦਾ ਹੱਲ ਕਰਨ ਲਈ ਤੁਹਾਡੇ ਨਾਲ ਹੈਗੇ ਧੰਨਵਾਦ